Hello students, welcome back to our channel. Today we are going to discuss about some basic concept of chemistry. Before going further, you can also check the previous video at I button. Let's get into the video. Scope of chemistry. In chemistry, we study the composition of materials to find out what they are made of. The marvelous thing about chemistry is that all the matter in the universe is made up of the tiny smallest particle called atoms or molecules. ਕਹਿਣ ਤੋਂ ਭਾਵ ਕੀ ਆ ਕਿ ਵੀ ਜਿੰਨੇ ਵੀ ਯੂਨੀਵਰਸ ਦੇ ਵਿੱਚ ਕੋਈ ਵੀ ਚੀਜ਼ ਬਣੀ ਹੋਈ ਆ ਉਹ ਸਮਾਲ ਪਾਰਟੀਕਲਸ ਤੋਂ ਬਣੀ ਹੋਈ, ਜਿਹਨੂੰ ਕਿ ਆਪਾਂ ਐਟਮਸ ਕਹਿੰਦੇ ਆ। ਆਪਣੀ ਹਿਊਮਨ ਬੋਡੀ ਵੀ ਐਟਮ ਤੋਂ ਹੀ ਬਣੀ ਹੋਈ ਆ। ਸੋ ਨੈਕਸਟ ਕਰਦੇ ਆਪਾਂ ਮੇਨ ਐਪਲੀਕੇਸ਼ਨਸ ਆਫ ਕੈਮਿਸਟਰੀ, ਵੀ ਕਿੱਥੇ ਕਿੱਥੇ ਯੂਜ਼ ਹੁੰਦੀ ਕੈਮਿਸਟਰੀ। Chemistry has helped in agriculture, food, medicine, warfare, transportation, computers, and in our everyday life. The important application of the chemistry is in different fields. ਆਪਾਂ ਕਰਾਂਗੇ ਜਿਵੇਂ ਕਿ ਕੈਮਿਸਟਰੀ ਹੈਲਪ ਕਰਦੀ ਹੈ ਆਪਾਂ ਨੂੰ ਨੀਡਸ ਫॉर ਫੂਡ, ਹੈਲਥ ਕੇਅਰ ਪ੍ਰੋਡਕਟ ਬਣਾਉਣ ਦੇ ਵਿੱਚ, ਜਿਵੇਂ ਫਰਟੀਲਾਈਜ਼ਰਸ ਬਣਦੇ ਨੇ, ਇਨਸੈਕਟੀਸਾਈਡਸ ਬਣਦੇ ਨੇ, ਫੰਗੀਸਾਈਡਸ ਬਣਦੇ ਨੇ, ਤੇ ਪੈਸਟੀਸਾਈਡਸ ਬਣਦੇ ਨੇ, ਪ੍ਰੀਜ਼ਰਵੇਟਿਵਸ ਬਣਦੇ ਨੇ। ਉਹ ਕੈਮਿਸਟਰੀ ਹੈਲਪ ਕਰਦੀ ਹੈ। ਤੇ ਬੈਟਰ ਹੈਲਥ ਤੇ ਸੈਨੀਟੇਸ਼ਨ ਦੇ ਵਿੱਚ ਵੀ ਕੈਮਿਸਟਰੀ ਵਰਕ ਕਰਦੀ। ਜਿਵੇਂ ਕੋਵਿਡ-19 ਆਇਆ ਸੀ, ਉਸ ਟਾਈਮ ਜੋ ਸੈਨੀਟਾਈਜ਼ਰ ਸੀ ਉਹ ਕੈਮਿਸਟਰੀ ਦੀ ਹੈਲਪ ਨਾਲ ਹੀ ਬਣਾਏ ਗਏ ਸੀ। ਜਿੰਨੇ ਵੀ ਮੈਡੀਸਿਨਸ ਉਹ ਕੈਮਿਸਟਰੀ ਦੀ ਹੈਲਪ ਨਾਲ ਹੀ ਬਣਦੇ ਆ, ਜਿਵੇਂ ਐਨੈਸਥੀਸੀਆ ਹੋ ਗਿਆ, ਐਂਟੀ ਐਲਰਜੀਸ ਹੋ ਗਿਆ, ਐਂਟੀ ਐਲਰਜੀਸ ਹੋ ਗਈਆਂ, ਆਪਣੇ ਟ੍ਰੈਂਕੁਲਾਈਜ਼ਰਸ ਹੋ ਗਏ ਆ, ਓਕੇ, ਐਂਟੀਬਾਇਓਟਿਕਸ ਹੋ ਗਈਆਂ, ਤੇ ਐਂਟੀ ਫਰਟੀਲਿਟੀ ਡਰੱਗਸ ਜਿਹੜੀ ਕਿ ਆ ਬਰਥ ਕੰਟਰੋਲ ਦੇ ਕੰਮ ਆਉਂਦੇ, ਉਹ ਵੀ ਕੈਮਿਸਟਰੀ ਦੇ ਹੀ ਥਰੂ ਬਣਦੇ ਨੇ। ਕੈਮਿਸਟਰੀ ਨੇ ਕੀ ਆ, ਕੈਮਿਸਟਰੀ ਹੈਜ਼ ਗਿਵਨ ਅਸ ਅ ਲਾਰਜ ਨੰਬਰ ਆਫ ਲਾਈਫ ਸੇਵਿੰਗ ਡਰੱਗਸ। ਬਹੁਤ ਜ਼ਿਆਦਾ ਲਾਈਫ ਸੇਵਿੰਗ ਡਰੱਗਸ ਕੈਮਿਸਟਰੀ ਨੇ ਦਿੱਤੀਆਂ ਆਪਾਂ ਨੂੰ। ਕੈਮਿਸਟਰੀ ਹੋਰ ਵੀ ਕੰਮਾਂ ਦੇ ਵਿੱਚ ਹੈਲਪ ਆਉਂਦੀ ਹੈ, ਜਿਵੇਂ ਕਿ ਬਿਲਡਿੰਗ ਕੰਸਟਰਕਸ਼ਨ ਦੇ ਵਿੱਚ, ਫਰਟੀਲਾਈਜ਼ਰ ਮੈਨੂਫੈਕਚਰਿੰਗ ਦੇ ਵਿੱਚ। ਉੱਥੇ ਕੀ ਜੋ ਮਟੀਰੀਅਲਸ ਯੂਜ਼ ਹੁੰਦੇ ਬਿਲਡਿੰਗ ਕੰਸਟਰਕਸ਼ਨ ਦੇ ਟਾਈਮ, ਜਿਹੜੇ ਕਿ ਸੀਮੈਂਟ ਦੇ ਵਿੱਚ ਯੂਜ਼ ਹੁੰਦੇ, ਜਿਵੇਂ ਆਪਾਂ ਪੜ੍ਹਿਆ ਸੀ ਸੀਮੈਂਟ ਵਾਲੇ ਚੈਪਟਰ ਦੇ ਵਿੱਚ, ਉਹ ਵੀਡੀਓ ਵੀ ਤੁਸੀਂ ਇੱਥੇ ਚੈੱਕਆਊਟ ਕਰ ਸਕਦੇ ਹੋ ਵੀ ਕਿਵੇਂ ਸੀਮੈਂਟ ਕੀ ਰਿਐਕਟ ਕਰਦਾ। ਉਹ ਕੈਮਿਸਟਰੀ ਦੀ ਹੈਲਪ ਨਾਲ ਹੀ ਰਿਐਕਟ ਕਰਦਾ। ਕੈਮਿਸਟਰੀ ਉਹਦੇ ਕੈਮੀਕਲ ਪ੍ਰੋਡਕਟਸ ਹੁੰਦੇ ਨੇ ਉਹਦੇ ਵਿੱਚ। ਅਤੇ ਫਰਟੀਲਾਈਜ਼ਰਸ ਦੇ ਵਿੱਚ ਜਿਵੇਂ ਐਸਿਡ, ਸਲਫਰ, ਸਾਲਟ, ਡਾਈਜ਼, ਪੋਲੀਮਰਸ, ਡਰੱਗਸ, ਸੋਪਸ ਦੇ ਵਿੱਚ ਕੀ ਆ ਉਹ ਯੂਜ਼ ਹੁੰਦੇ ਆ ਕੈਮੀਕਲ ਕੰਪਾਊਂਡਸ। ਠੀਕ ਹੈ, ਨੈਕਸਟ ਆਪਣੇ ਕੋਲ ਨੇਚਰ ਆਫ ਮੈਟਰ। ਆਈ ਥਿੰਕ ਦੈਟ ਹੈਜ਼ ਮਾਸ ਐਂਡ ਆਕੂਪਾਈ ਸਪੇਸ ਇਜ਼ ਕਾਲਡ ਮੈਟਰ। ਉਹ ਚੀਜ਼ ਜਿਹਦੇ ਵਿੱਚ ਇੱਕ ਭਾਰ ਹੈਗਾ ਜਾਂ ਕੋਈ ਸਪੇਸ ਆਕੂਪਾਈ ਕਰਦਾ, ਉਹ ਆਪਾਂ ਮੈਟਰ ਕਹਿੰਦੇ ਆ। ਦੋ ਤਰ੍ਹਾਂ ਦਾ ਹੁੰਦਾ, ਫਿਜ਼ੀਕਲ ਕਲਾਸੀਫਿਕੇਸ਼ਨ ਆਫ ਮੈਟਰ ਅਤੇ ਕੈਮੀਕਲ ਕਲਾਸੀਫਿਕੇਸ਼ਨ ਆਫ ਮੈਟਰ। ਫਿਜ਼ੀਕਲ ਕਲਾਸੀਫਿਕੇਸ਼ਨ ਦੇ ਵਿੱਚ ਕੀ ਆ ਜਾਂਦੀਆਂ, 3 ਸਟੇਟਸ ਆ ਜਾਂਦੀਆਂ ਨੇ, ਸੋਲਿਡ, ਲਿਕੁਇਡ ਐਂਡ ਗੈਸੀਅਸ ਸਟੇਟਸ। ਸੋਲਿਡ ਦੇ ਵਿੱਚ ਕੀ ਹੁੰਦਾ, ਸੋਲਿਡ ਹੈਜ਼ ਅ ਡੈਫੀਨਿਟ ਸ਼ੇਪ ਐਂਡ ਡੈਫੀਨਿਟ ਵੋਲਿਊਮ। ਲਿਕੁਇਡ ਹੈਜ਼ ਅ ਡੈਫੀਨਿਟ ਵੋਲਿਊਮ ਬਟ ਨਾਟ ਡੈਫੀਨਿਟ ਸ਼ੇਪ। ਗੈਸ ਇਜ਼ ਅ ਪ੍ਰੋਸੈਸ ਆ ਡੈਫੀਨਿਟ ਵੋਲਿਊਮ ਔਰ ਡੈਫੀਨਿਟ ਸ਼ੇਪ। ਹੁਣ ਸੋਲਿਡ ਦੇ ਵਿੱਚ ਕੀ ਹੁੰਦਾ, ਉਹਦੀ ਇੱਕ ਪ੍ਰੋਪਰ ਸ਼ੇਪ ਹੁੰਦੀ ਹੈ ਅਤੇ ਪ੍ਰੋਪਰ ਭਾਰ ਹੁੰਦਾ ਉਹਦਾ। ਠੀਕ ਆ, ਇਹ ਜਨਰਲੀ ਹਾਰਡ ਹੁੰਦੇ ਆ, ਜਿਵੇਂ ਕਿ ਵੁੱਡ, ਟੇਬਲ, ਕੋਈ ਵੀ ਚੀਜ਼ ਹੋਵੇ। ਠੀਕ ਆ, ਜਿਹਦੇ ਕਿ ਆਪਾਂ ਨੂੰ ਟੱਚ ਕਰ ਸਕਦੇ ਹਾਂ। ਲਿਕੁਇਡ ਦੇ ਵਿੱਚ ਕੀ ਹੁੰਦਾ, ਲਿਕੁਇਡ ਵਿੱਚ ਬੜਾ ਪਾਣੀ ਆ ਗਿਆ, ਕੋਲਡ ਡਰਿੰਕਸ ਆ ਗਈਆਂ, ਇਹ ਚੀਜ਼ਾਂ ਸਾਰੀਆਂ ਲਿਕੁਇਡ ਦੇ ਵਿੱਚ ਇਹਦਾ ਕੋਈ ਸ਼ੇਪ ਨਹੀਂ ਹੁੰਦੀ ਹੈਗੀ, ਪਰ ਜਿਹੜੇ ਕੰਟੇਨਰ ਦੇ ਵਿੱਚ ਆਪਾਂ ਨੂੰ ਪਾਉਂਦੇ ਆ ਉਹੀ ਕੰਟੇਨਰ ਦੀ ਸ਼ੇਪ ਲੈ ਲੈਂਦਾ। ਗੈਸ ਦੇ ਵਿੱਚ ਕੀ ਹੁੰਦਾ, ਗੈਸ ਕੀ ਡੈਫੀਨਿਟ ਵੋਲਿਊਮ ਤੇ ਡੈਫੀਨਿਟ ਸ਼ੇਪ ਨਹੀਂ ਹੁੰਦੀ ਇਹਦੀ ਕੋਈ ਵੀ। ਗੈਸ ਕੀ ਹੈ, ਫ੍ਰੀ ਸਪੇਸ ਦੇ ਵਿੱਚ ਘੁੰਮਦੀ ਰਹਿੰਦੀ ਹੈ, ਜਿਵੇਂ ਆਪਣੀ ਏਅਰ ਹੋ ਗਈ, ਠੀਕ ਹੈ, ਆਕਸੀਜਨ ਹੋ ਗਈ, ਹਾਈਡਰੋਜਨ ਹੋ ਗਈ, ਕਾਰਬਨ ਡਾਈਆਕਸਾਈਡ। ਅੱਗੇ ਪਾਰਟੀਕਲ ਨੇਚਰ ਆਫ ਮੈਟਰ। ਇਹਦੇ ਵਿੱਚ ਲਿਕੁਇਡਸ ਆ ਜਾਂਦੇ ਆ, ਗੈਸਿਸ ਆ ਜਾਂਦੇ ਆ, ਤੇ ਸੋਲਿਡਸ ਆ ਜਾਂਦੇ ਆ। ਤਾਂ ਆਪਾਂ ਨੂੰ ਅਰੇਂਜਮੈਂਟ ਇੱਥੇ ਸੋਲਿਡ ਇੱਕ ਕਲੋਜ਼ਲੀ ਪੈਕ ਪਾਰਟੀਕਲਸ ਹੁੰਦੇ ਨੇ। ਲਿਕੁਇਡ ਕੀ ਹੈ, ਬਹੁਤ ਹੀ ਲੈਸ ਕਲੋਜ਼ਲੀ ਪੈਕਡ ਪਾਰਟੀਕਲਸ ਹੁੰਦੇ। ਗੈਸ ਕੀ ਹੈ, ਫ੍ਰੀਲੀ ਮੂਵ ਪਾਰਟੀਕਲਸ। ਇਹ ਕੀ ਹੈ, ਤੁਸੀਂ ਚੈੱਕਆਊਟ ਕਰ ਸਕਦੇ ਹੋ ਉੱਥੇ। ਨੈਕਸਟ ਆਪਣੇ ਕੋਲ ਇੱਕ ਚੀਜ਼ ਹੋਰ ਹੈ, ਨੈਕਸਟ ਜਾਣ ਤੋਂ ਪਹਿਲਾਂ, ਸੋਲਿਡ ਨੂੰ ਅਗਰ ਆਪਾਂ ਹੀਟ ਕਰਾਂਗੇ ਤਾਂ ਉਹ ਲਿਕੁਇਡ ਬਣ ਜਾਂਦਾ, ਜੇ ਕੂਲ ਕਰਾਂਗੇ, ਜੇ ਲਿਕੁਇਡ ਨੂੰ ਹੀਟ ਕੂਲ ਕਰਾਂਗੇ ਉਹ ਗੈਸਿਸ ਦੇ ਵਿੱਚ ਬਣ ਜਾਂਦਾ। ਉਹ ਕਈ ਸੋਲਿਡਸ ਹੁੰਦੇ, ਜਿਵੇਂ ਬਰਫ ਹੁੰਦੀ, ਬਰਫ ਸੋਲਿਡ ਹੁੰਦੀ, ਉਹਨੂੰ ਆਪਾਂ ਹੀਟ ਕਰਾਂਗੇ ਉਹ ਲਿਕੁਇਡ ਪਾਣੀ ਬਣ ਜਾਂਦਾ। ਪਾਣੀ ਨੂੰ ਆਪਾਂ ਹੋਰ ਹੀਟ ਕਰਾਂਗੇ ਉਹ ਵੇਪਰਸ ਬਣਦੇ, ਵਾਟਰ ਵੇਪਰਸ ਬਣਦੇ, ਗੈਸ ਬਣ ਜਾਂਦੇ। ਸੋ ਨੈਕਸਟ ਹੈ ਆਪਣੇ ਕੋਲ ਕੈਮੀਕਲ ਕਲਾਸੀਫਿਕੇਸ਼ਨ ਆਫ ਮੈਟਰ। ਦ ਕੈਮੀਕਲ ਕਲਾਸੀਫਿਕੇਸ਼ਨ ਆਫ ਮੈਟਰ ਇਜ਼ ਬੇਸਡ ਅਪੋਨ ਦਾ ਇਟਸ ਕੰਪੋਜੀਸ਼ਨ। ਦੋ ਤਰ੍ਹਾਂ ਦੀ ਹੁੰਦੀ ਹੈ, ਪਿਓਰ ਸਬਸਟੈਂਸ ਤੇ ਮਿਕਸਚਰਸ। ਪਿਓਰ ਸਬਸਟੈਂਸ ਹੁੰਦੇ ਆ, ਪਿਓਰ ਸਬਸਟੈਂਸ ਕੰਸਿਸਟ ਆਫ ਸਿੰਗਲ ਟਾਈਪ ਆਫ ਪਾਰਟੀਕਲ। ਪਿਓਰ ਸਬਸਟੈਂਸ ਹੁੰਦੇ ਆ ਜਿਹਦੇ ਕੀ ਹੈ, ਸਿੰਗਲ ਟਾਈਪ ਆਫ ਪਾਰਟੀਕਲਸ ਹੁੰਦੇ ਆ। ਦੋ ਤਰ੍ਹਾਂ ਦੇ ਹੁੰਦੇ ਆ, ਐਲੀਮੈਂਟਸ ਐਂਡ ਕੰਪਾਊਂਡਸ। ਐਲੀਮੈਂਟਸ ਕੀ ਹੁੰਦੇ ਆ, ਐਲੀਮੈਂਟ ਇਜ਼ ਦ ਸਿੰਪਲੈਸਟ ਫਾਰਮ ਆਫ ਪਿਓਰ ਸਬਸਟੈਂਸ ਵਿਚ ਕੈਨ ਨੀਦਰ ਬੀ ਡੀਕੰਪੋਜ਼
or built from a simpler substance or ordinary physical chemical methods. ਕੀ ਆ ਇੱਕ ਪਿਓਰ ਸਬਸਟੈਂਸ ਹੁੰਦਾ ਐਲੀਮੈਂਟ ਜਿਹਨੂੰ ਕਿ ਆਪਾਂ ਡੀਕੰਪੋਜ਼ ਨਹੀਂ ਕਰ ਸਕਦੇ, ਖਤਮ ਨਹੀਂ ਕਰ ਸਕਦੇ, ਨਾ ਉਹਨੂੰ ਸਿੰਪਲਰ ਸਬਸਟੈਂਸ ਤੋਂ ਬਣਾ ਸਕਦੇ ਆ ਤੇ ਨਾ ਹੀ ਉਹਨੂੰ ਕੋਈ ਫਿਜ਼ੀਕਲ ਜਾਂ ਕੈਮੀਕਲ ਚੇਂਜ ਕਰਕੇ ਆਪਾਂ ਬਣਾ ਸਕਦੇ, ਉਹ ਪਿਓਰੈਸਟ ਫਾਰਮ ਦੇ ਵਿੱਚ ਹੁੰਦਾ। ਠੀਕ ਹੈ, ਇਹਦੇ ਵਿੱਚ ਜਿਵੇਂ ਆ ਜਾਂਦੀ ਐਗਜ਼ਾਮਪਲ ਗੋਲਡ, ਆਇਰਨ, ਮਰਕਰੀ। ਠੀਕ ਹੈ, ਨੈਕਸਟ ਹੈ ਆਪਣੇ ਕੋਲ ਟਾਈਪਸ। ਇਹਦੀਆਂ ਟਾਈਪਸ ਤਿੰਨ ਤਰ੍ਹਾਂ ਦੀਆਂ ਹੁੰਦੀਆਂ, ਮੈਟਲਸ, ਨੋਨ ਮੈਟਲਸ ਤੇ ਮੈਟਲਾਈਟਸ। ਮੈਟਲਸ ਕੀ ਹੁੰਦੇ ਆ, ਜਿਹਨਾਂ 'ਚ ਇੱਕ ਬ੍ਰਾਈਟ ਲਸਟਰ ਹੁੰਦਾ, ਹਾਰਡਨੈਸ ਹੁੰਦੀ ਇਹਨਾਂ ਦੀ, ਤੇ ਅਬਿਲਿਟੀ ਹੁੰਦੀ ਉਹਨਾਂ ਦੀ ਇਲੈਕਟ੍ਰੀਸਿਟੀ ਤੇ ਹੀਟ ਨੂੰ ਕੰਡਕਟ ਕਰਨ ਦੀ, ਉਹ ਹੁੰਦੇ ਮੈਟਲਸ। ਐਗਜ਼ਾਮਪਲ ਕੀ ਆ, ਗੋਲਡ, ਆਇਰਨ, ਸਿਲਵਰ, ਐਲੂਮੀਨੀਅਮ। ਐਲੂਮੀਨੀਅਮ ਜੋ ਵਾਇਰਸ ਯੂਜ਼ ਹੁੰਦੀ ਹੈ ਇਲੈਕਟ੍ਰੀਸਿਟੀ ਤੇ ਐਲੂਮੀਨੀਅਮ ਤੇ ਕਾਪਰ ਤੋਂ ਹੀ ਬਣੀਆਂ ਹੁੰਦੀਆਂ ਨੇ। ਨੈਕਸਟ ਹੈ ਨੋਨ ਮੈਟਲਸ। ਨੋਨ ਮੈਟਲਸ ਆਰ ਜਨਰਲੀ non-letters, brittle and poor conductor of heat and electricity. Poor conductor of heat ਤੇ electricity ਦੇ ਨੋਨ ਮੈਟਲਸ। ਇਹਦੇ ਵਿੱਚ ਗੈਸਿਸ ਆ ਜਾਂਦੇ ਨੇ, ਕਾਰਬਨ, ਹਾਈਡਰੋਜਨ, ਆਕਸੀਜਨ, ਨਾਈਟ੍ਰੋਜਨ। ਮੈਟਲਾਈਟਸ ਉਹਦੇ ਜਿਹੜੀ ਕਿ ਜਿਹਦੇ ਵਿੱਚ ਮੈਟਲਸ ਤੇ ਨੋਨ ਮੈਟਲ ਦੋਨਾਂ ਦੀਆਂ ਪ੍ਰੋਪਰਟੀਜ਼ ਹੁੰਦੀਆਂ, ਕਾਰਬਨ ਤੇ ਦੋਨਾਂ ਦੀ ਪ੍ਰੋਪਰਟੀਜ਼ ਉਹ ਸ਼ੇਅਰ ਕਰਦਾ, ਜਿਵੇਂ ਕਿ ਸਿਲੀਕਨ ਹੋ ਗਿਆ, ਆਸਟਿਨ ਹੋ ਗਿਆ, ਬਿਸਮਥ ਹੋ ਗਿਆ, ਐਟਮ ਹੋ ਗਿਆ। ਨੈਕਸਟ ਹੈ ਕੰਪਾਊਂਡਸ ਕੇ ਪਿਓਰ ਸਬਸਟੈਂਸ containing two or more than two elements combined together in a definite proportion by mass and which can be decomposed into its constituent by element by stable chemical method। ਇਹ ਪਿਓਰ ਸਬਸਟੈਂਸ ਜਿਹਦੇ ਵਿੱਚ ਇੱਕ ਤੋਂ ਜ਼ਿਆਦਾ ਐਲੀਮੈਂਟਸ ਹੁੰਦੇ ਨੇ, ਇਹਨਾਂ ਨੂੰ ਕੰਬਾਈਨ ਕੀਤਾ ਜਾਂਦਾ ਹੈ ਤੇ ਇੱਕ ਡੈਫੀਨਿਟ ਪ੍ਰੋਪੋਰਸ਼ਨ ਤੇ ਡੈਫੀਨੇਸ਼ਨ ਮਾਸ ਦੇ ਵਿੱਚ ਉਹਨੂੰ ਤਿਆਰ ਕੀਤਾ ਜਾਂਦਾ। ਉਹ ਕੀ ਹੁੰਦੇ ਆ, ਕੰਪਾਊਂਡਸ ਹੁੰਦੇ ਆ। ਕੰਪਾਊਂਡਸ ਨੂੰ ਆਪਾਂ ਕੈਮੀਕਲੀ ਮੈਥਡਸ ਨਾਲ ਯੂਜ਼ ਕਰ ਸਕਦੇ ਹਾਂ। ਕੰਪਾਊਂਡਸ ਦੋ ਤਰ੍ਹਾਂ ਦੇ ਹੁੰਦੇ ਆ, ਆਰਗੈਨਿਕ ਕੰਪਾਊਂਡਸ ਤੇ ਆਰਗੈਨਿਕ ਕੰਪਾਊਂਡਸ। ਇਨਆਰਗੈਨਿਕ ਕੰਪਾਊਂਡਸ ਕੀ ਹੁੰਦੇ, these are the compounds which are obtained from non-living sources such as rocks, minerals, etc. For example, common salt, marble, washing soda, ਇਹ ਕੀ ਹੈ, ਰੌਕਸ ਤੋਂ ਮਿਲਦੇ ਆ। ਇਹਦਾ ਆਰਗੈਨਿਕ ਕੰਪਾਊਂਡਸ ਕਿਹੜੇ ਹੁੰਦੇ ਆ, these are the compounds which are obtained from living sources such as plants and animals। ਜਦੋਂ ਜਾਨਵਰਾਂ ਤੇ ਪੌਦਿਆਂ ਤੋਂ ਲਿਆ ਜਾਂਦਾ, ਜਿਵੇਂ ਇਹਦੇ 'ਚ ਹੁੰਦੇ ਆ ਕਾਰਬੋਹਾਈਡਰੇਟਸ ਆ ਜਾਂਦੇ ਆ, ਆਇਲਸ ਆ ਜਾਂਦੇ, ਫੈਟਸ ਆ ਜਾਂਦੇ, ਵੈਕਸੀਸ ਆ ਜਾਂਦੇ, ਪ੍ਰੋਟੀਨਸ ਆ ਜਾਂਦੇ, ਇਹ ਪੌਦਿਆਂ ਤੋਂ ਤੇ ਜਾਨਵਰ ਤੋਂ ਲੈ ਜਾਂਦੇ। ਨੈਕਸਟ ਆਪਣੇ ਕੋਲ ਮਿਕਸਚਰ ਕੰਟੇਨ ਮੋਰ ਦੈਨ ਵਨ ਕਾਈਂਡ ਆਫ ਪਿਓਰ ਫਾਰਮ ਆਫ ਮੈਟਰ ਨੋਨ ਐਜ਼ ਸਬਸਟੈਂਸ। ਇਹ ਦੋ ਤਰ੍ਹਾਂ ਦੇ ਹੁੰਦੇ ਆ, ਹੋਮੋਜੀਨੀਅਸ ਮਿਕਸਚਰ ਤੇ ਹੈਟਰੋਜੀਨੀਅਸ ਮਿਕਸਚਰ। ਵੈਸੇ ਮਿਕਸਚਰ ਦੀ ਡੈਫੀਨੇਸ਼ਨ ਕੀ ਹੁੰਦੀ ਹੈ, combination of two or more elements or compounds in any proportion so that the compound do not lose their identity। ਇਹਨੂੰ ਦੋ ਤੋਂ ਵੱਧ ਐਲੀਮੈਂਟਸ ਇਸ ਤਰ੍ਹਾਂ ਇਸ ਪ੍ਰਪੋਰਸ਼ਨ ਦੇ ਵਿੱਚ ਮਿਕਸ ਕੀਤਾ ਜਾਂਦਾ ਵੀ ਉਹ ਆਪਣੀਆਂ ਟਰੂ ਆਈਡੈਂਟੀਟੀਜ਼ ਲੋਸਟ ਨਾ ਕਰ। ਦੋ ਤਰ੍ਹਾਂ ਦੇ ਹੋਮੋਜੀਨੀਅਸ ਮਿਕਸਚਰ ਤੇ ਹੈਟਰੋਜੀਨੀਅਸ ਮਿਕਸਚਰ। ਹੋਮੋਜੀਨੀਅਸ ਮਿਕਸਚਰ ਕਿਹੜੇ ਹੁੰਦੇ ਆ, ਹੋਮੋਜੀਨੀਅਸ ਮਿਕਸਚਰ ਉਹ ਹੁੰਦੇ ਆ ਜਿਹੜੇ ਕੀ ਆ ਯੂਨੀਫਾਰਮ ਕੰਪੋਜੀਸ਼ਨ ਹੁੰਦੀ ਆ ਉਹਦੀ ਪੂਰੀ ਟੌਪ ਉਹ ਥਰੂ ਆਊਟ ਲਾਈਫ। ਇਹਦੇ ਵਿੱਚ ਆਪਣੇ ਸੋਲਿਊਸ਼ਨਸ ਆ ਜਾਂਦੇ ਆ ਤੇ ਨੰਬਰ ਆਫ ਗੈਸਿਸ ਆ ਜਾਂਦੀਆਂ, ਗੈਸੋਲੀਨ ਆ ਜਾਂਦੀ, ਸੀ ਵਾਟਰ ਆ ਜਾਂਦਾ, ਬਰਾਸ ਆ ਜਾਂਦਾ, ਐਟਸੈਟਰਾ ਆ ਜਾਂਦਾ। ਨੈਕਸਟ ਆ ਹੈਟਰੋਜੀਨੀਅਸ ਮਿਕਸਚਰ। The mixture is said to be heterogeneous if its composition is not uniform throughout। ਉਹ ਮਿਕਸਚਰ ਨੂੰ ਆਪਾਂ ਹੈਟਰੋਜੀਨੀਅਸ ਮਿਕਸਚਰ ਕਹਾਂ ਰਹੇ ਜਿਹਦੀ ਕੰਪੋਜੀਸ਼ਨ ਕੀ ਆ ਯੂਨੀਫਾਰਮ ਨਹੀਂ ਹੁੰਦੀ ਹੈਗੀ ਥਰੂ ਆਊਟ। ਇਹਦੇ ਵਿੱਚ ਆ ਜਾਂਦੇ ਆਪਣੇ ਕੋਲ ਆਇਰਨ, ਕਾਮਨ ਸਾਲਟ, ਸਲਫਰ, ਐਟਸੈਟਰਾ। ਸੋ ਅੱਜ ਦੀ ਵੀਡੀਓ ਲਈ ਇੰਨਾ ਹੀ ਬਹੁਤ ਆ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਜਾਂਦੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਿਓ ਤਾਂ ਆਪਕੋ ਸਾਨੂੰ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਆਉਂਦੀ ਰਹੇ। ਮਿਲਦੇ ਨੈਕਸਟ ਵੀਡੀਓ ਵਿੱਚ, ਤੱਕ ਲਈ ਧੰਨਵਾਦ।